이해가 나를 우리 무사히 쓰다듬어 스톱이 쓰다듬어 갔어요. 하나를 묻어 안에 외림을 묻어 안에 후라자 레인 이하를 알아민 바하께 무함마드 와레 무함마드 가불 프라마 무스타자파 마니아네 멜레스테 마르후민 니야 가벨 해셔 니야 만들라 아산 파라 ਹਾਜ਼ਰੀਨੇ ਮੈਂ ਦਸਤੀਆਂ ਪਰੇਸ਼ਾਨੀਆਂ ਸਾਡੇ ਮਰੀਜ਼ਾਂ ਨੂੰ ਸ਼ਫਾ ਤਾ ਫਰਮਾ ਵਲੀਉਲ ਅਮਰ ਦਾ ਜ਼ਹੂਰ ਫਰਮਾ ਯਾਰੇ ਪੁਜਾਣੀ ਪੈਣੀ ਬਿਲਕੁਲ ਮੈਂ ਨੱਖਾਂ ਚੋਂ ਨਾ ਬੰਦ ਕਰਨੇ ਪੈਣੀ ਸਿਰਫ ਲਾਈਟ ਬੰਦ ਕਰ ਉੱਤੇ ਠੀਕ ਆ ਜਾਏਗਾ ਉਹ ਬਹੁਤ ਅੱਛੀ ਲਾਈਟ ਹਰੀਆ ਹੈ ਸਲਵਾਤ اپنے اپنے مرحومین نو یاد کرو ایک صلوات ہونا جنہاں دا پڑھن والا کوئی نہیں ایک صلوات ہونا بسم اللہ الرحمن الرحیم وما ارسلناک الا رحمۃ للعالمین ذی قدر ذی عزت حاضرین مجلس ماہ مقدس ماہ معظم میری مراد ہے ربیع الاول پہلی بہار لفظ اول دا معنی پہل اول تو ثابت ہویا کہ ذات مصطفیٰ دی آمد یہ آخری بہار نہیں یہ پہلی بہار ان کے بہاراں ہور بھی ہیں مگر ایتھو بہار دی ابتدا ترے کلنڈر اس وقت رائج نے کتنے بکرمی اسلامی عیسوی تھوڑی توجہ فرمائیں بکرمی ہے جیٹھ ہاڑھ ساون بھادو اسوں کتیں مگر پو ماں پھگن چیتر وساخ یہ بکرمی ایک بکرم نام دا شخص ہویا ہے جناب نوح علیہ السلام تو پہلے جس نے اپنے قبائل دے نام تے مہینیاں دے نام رکھے یعنی کہ جناب نوح علیہ السلام تو بھی پہلے اور یہ رائج رائے اور ہن تک بھی ہندو مذہب وچ رائج وساکھی منان سکھ آؤ اچھا پھر جناب عیسیٰ علیہ السلام تو سنے عیسوی چلے جنوری فروری مارچ اپریل مئی جون جولائی اگست ستمبر اکتوبر نومبر دسمبر دسمبر ویسے آ گیا ہے اثرات دے لحاظ نال اجے نہیں آیا ہاں روٹین چ آ گیا ہے کوئی اس طرح لگتا ہے اللہ معاف کرے کوئی گرمی تے سردی دے فرشتیاں دا آپس جو اختلاف ہوئے ہے وہ جڑا سردی والا گرمی والا فرشتہ ہے وہ سردی والے فرشتے نو اجے چارج نہیں دے
अच्छा, आप पक्के चल रहे हैं जी, पक्के चल रहे हैं। दिसंबर इहदे च भी बहुत कतलो गारत हुई, ये भी कबायल दे नाल जैरी फैरी, ये दो उस वक्त रूम दे बहुत बड़े ताकतवर कबीले सन। वो कहंदे सन कि पहलो साडा महीना आएगा, वो कहंदे सन पहले साडा महीना आएगा और इस ते हजारां अफराद कतल हो, यानी कि दुश्मनी इतनी बधी कि जैरी कबीला कवे कि साल दी इब्तदा साडे नां तों होएगी, फैरी कबीला कवे साडे नां। फिर कुछ लोग पै, एक एहतजाज शुरू हो गया फैरी कबीले ने जैरी कबीले के खिलाफ, एहतजाज किया, मार्च किया। लिहाजा उस मार्च की वजह तो ये तीसरे महीने का ना ही मार्च पै गया। हुण तुसीं सुणदे ते हो कोई ना, मैं लिहाजा कुछ फिर कबायल पाए सुलह वास्ते, तो उन्होंने कहा भी मार्च खत्म करो, अज भी जेड़ा किसी के खिलाफ किया जाए उन्होंने मार्च ही किया जाए। तो उन्होंने कहा भी यार असी तुहाडे महीने 30 दिन का उन्हों का कर दें, 30 दिन का, यानी कि 30 दे जनवरी हो जाए, 30 दे फरवरी हो जाए, तो तुसी एहतजाज मार्च खत्म कर। जिस उन्हें एहतजाज खत्म कर दिता और एहतजाज खत्म होया, उन्हें कहा हाँ जी ए लिखो अस्टाम लिखो, तो जैरी कबीले आए फिर बदमाशी कर गए। उन्हें कहा जनाब असा तो तुहानू पागल बनाया है भी मार्च खत्म हो जाए, धरना खत्म हो जाए, कुछ समझ आ रही है मेरी गल नहीं? लो अज तक 1 अप्रैल नो अप्रैल फूल दे नाम ते मनाया, जिदा कोई इस्लाम नाल तल्लक नहीं। लिहाजा ये चलता रहा सिलसिला। फिर अरब ने जिस वक्त इस्लाम कबूल कर लिया, कैलेंडर ईसवी चलता रहा जी, गलतफहमी किसी ने दूर करे, आप नजूले वही भी हो गए, निजाम चल गया, लोग कलमा पढ़ने लग पे। मगर चूंकि बड़ा टाइम लगता है चीज नो तब्दील कर, लिहाजा निजामे ईसवी ते दारो मदार चलता रहा। हजूर अपने इस्लामी दिन जेड़े सन वो चंद के मुताबक मनाने शुरू कर दिते, मगर उर्फे आम इच ईसवी चल। लिहाजा हशाम का दौर आया, हशाम बिन अब्दुल मलिक, जिसे हशाम, बात सुनो, जिसे हशाम का दौर आया तो शैन शाह रूम ने, जिन हुण तुसी इटली कहंदे हो, इहदा कदीम ना रूम है और ये मरकज सी ईसाईयत। उन्हें एक लैटर लिखिया हशाम नूं कि या 5 लख दिरम, कितना रोजाना दा टैक्स दियो या साडा कैलेंडर वापस करो। तुसां ही सुनी है जो बिल्कुल बच्चे नहीं सुनते। पांच लाख दिरम या रोजाना सन दियो, नहीं तो साडा कैलेंडर वापस करो, कोई अपने महीने नाम रखो और त्यौहार अपने दिन। इसका हशाम कोई हल ना निकलिया।
انہیں ایک وفد بھیجیا امام زین العابدین دی طرح. ہن جڑے تہاڈے سات منٹ میں پیچھے دباچے تے لائے نے وہ گل آئے کہ کتھے کتھے احسان آل محمد نے نہیں کیتا. جدوں نے وفد گیا انہیں کہا جی شہنشاہ روم کہندا یا ساڈا کیلنڈر واپس کرو یا اتنا ٹیکس دیو. تو امام زین العابدین نے فرمایا ایک پیسہ نہیں دیاں گے, اسی انہوں دا کیلنڈر واپس کرنے ہاں. جدن اللہ دے رسول نے شب ہجرت علی نو اپنا وارث بنایا او تو اپنے سال دی ابتدا شروع کر اے امام زین العابدین دا امت محمد تے او احسان ہے. لہذا پھر سلسلہ شروع ہو گیا محرم سفر ربیع الاول ربیع الثانی جمادی الاول جمادی الثانی. مسئلہ ایک چھوٹا جہا گزارش کرنی ہے پیار نال. میں نہ سن بڑا مجمع ہے, مجمع چلا گیا میرے خیال سے. اصل ایک بھی وہ سٹیج سیکٹری ہے صدیقی صاحب نہیں سن, مولوی دو کٹھے پی گئے تو انہیں کیتی بھی اپنی مرضی. ہاں ہاں تو میرے خیال سے اس کو لوگ پھر جڑے ہیں. ہاں ہاں وہ یہ ہوتا ہے کہ ناظم ممبر جڑا ہوتا ہے وہ پرانا تجربہ کار ہے صدیقی صاحب, کہ ان پتہ ہوتا ہے بھی یہ بندے 35 منٹ والا ہے 30 والا ہے 40 والا ہے. وہ بڑی ترتیب ایک بڑا تکنیک جے. ہاں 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 اچھا ہاں ڈیڑھ گھنٹہ. تو گزارش یہ ہے میں کچھ لوگ ایسے ہیں جنہاں نو 2 گھنٹے بھی سنیا جا سکتا. بعض لوگ ایسے نے کہ جنہاں 15 منٹ سنیا جا سکتا ہے 20 منٹ سنیا جا سکتا ہے. بعض ایسے نے جنہاں گھنٹہ سنیا جا سکتا ہے. ایک اللہ دی طرف و خطابت دا جوہر ہے وہ کسے نو کتنا عطا کرتا. ہوں کل ان شاء اللہ کوشش کریں گے جلدی پڑھن کی 5 تو 6 جب میں یکم دا آیا تو واپس بھی نہیں گیا. اتنے دن میں ہوں مریض آدمی پردیش مشکل ہے. تو کل 5 تو 6 میرا ارادہ ہے تشریف لے ہو گے, باقی دوستان بھی دس دو گے. ہوں اس نقطے نے سمجھو تو جملہ مصاحب دا سنائی. تو ترے کیلنڈر رائج نے ہندو مذہب جناب نوح علیہ السلام تو بھی پہلے دا ہے. تواڈے ایتھے سندھ چو اجے بھی ایک جین مندر ہے, لاہور بھی جین مندر ہے, ہاں سندھ چو بھی ہے. اچھا یہ جین مذہب جیڑا ہے یہ قبل مسیح 600 سال پہلے رائج ہوئے اور انہوں نے 5 اصول سن. پہلا اصول کہ جان جائے تو جائے جھوٹ نہیں بولنا, نقصان ہو جائے ہو جائے جھوٹ نہیں بولنا. دوسرا انہوں کا اصول سی جین مت دا کہ امانت جو خیانت نہیں کر. تیسرا اصول جین مت دا کی سی, تیسرا اصول جین مت دا یہ سی کہ ملاوٹ نہیں کرنی. اور چوتھا ایس تے بہت توجہ کرے آج, چوتھا اصول سی جین مت دا کہ کسی اگے سوال نہیں کرنا. اسلام اور گوتم نے, گوتم بدھ جن تھی کہہ ہو جن فتح کیتا گلگت تک حیثیت ناروے دا, اتو فتو آپ کا سلسلہ اس کا چلتا آیا چلتا آیا چلتا آیا تا گلگت گلیشیئر سیاچن اتوں تک وہ آیا. اور ہن بھی جاپان سب تو زیادہ جس چیز نو جرم سمجھا جاتا ہے وہ جھوٹ ہے.
ਕਿਉਂਕਿ ਜਪਾਨੀਏ ਜੈਨ ਮਤ ਦੇ ਕਾਇਲ ਨੇ। ਜਿਹੜਾ ਝੂਠ ਪਕੜਿਆ ਗਿਆ ਜਪਾਨ 'ਚੋਂ ਜਿਸ ਬੰਦੇ ਦਾ, ਉਹਦੇ ਗਲ 'ਚੋਂ ਤਖਤੀ ਲਟਕਾ ਦਿੰਦੇ ਨੇ ਕਿ ਇਹ ਕਾਬਲੇ ਇਤਬਾਰ ਨਹੀਂ ਹੈ, ਉਹ ਫਿਰ ਮੰਗ ਕੇ ਗੁਜ਼ਾਰਾ ਕਰਦਾ, ਉਸਨੂੰ ਕਿਸੇ ਦਫ਼ਤਰ ਜੋਬ ਨਹੀਂ ਦਿੱਤੀ। ਗੁਜ਼ਾਰਿਸ਼ ਹੈ ਮੇਰੇ ਭਾਈ, ਹਰ ਕੋਈ ਆਪਣੇ ਫਿਰਕੇ 'ਤੇ ਕਾਇਮ ਹੈ, ਸਾਨੂੰ ਮੁਸਲਮਾਨਾਂ ਕੇ ਦੀ ਬਦ ਨਜ਼ਰੇ ਦੀ ਨਜ਼ਰ ਲੱਗ ਗਈ। ਜ਼ਰਾ ਆਪਣੇ ਗਿਰਬਾਨ 'ਚੋਂ ਝਾਤੀ ਮਾਰੀਓ, ਕਿਹੜਾ ਜੁਰਮ ਹੈ ਜਿਹੜਾ ਅਸੀਂ ਨਹੀਂ ਕਰ ਰਹੇ। ਨੂਹ ਦੀ ਉਮਤ ਜੁਰਮ ਕੀਤਾ, ਅਜ਼ਾਬ ਆਇਆ। ਲੂਤ ਦੀ ਉਮਤ ਜੁਰਮ ਕੀਤਾ, ਬੋਲਦੇ ਹੋ ਅਜ਼ਾਬ ਆਇਆ। ਸਾਲੇ ਦੀ ਉਮਤ ਨੇ ਜੁਰਮ ਕੀਤਾ, ਬੋਲੋ ਕੌਮੇ ਸਮੂਦ ਸਾਰੀ ਗਈ। ਜਨਾਬੇ ਮੂਸਾ ਦੀ ਉਮਤ ਨੇ ਗੁਨਾਹ ਕੀਤਾ, ਰਿਛ ਬਾਂਦਰ ਬਣ ਗਈ। ਅਸਾਂ ਉਹ ਕੰਮ ਵੀ ਕੀਤੇ, ਉਹ ਗੁਨਾਹ ਵੀ ਕੀਤੇ, ਉਸ ਤੋਂ ਜ਼ਿਆਦਾ ਵੀ ਕੀਤੇ, ਅਜ਼ਾਬ ਕਿਤੇ ਗਏ? ਅਜ਼ਾਬ ਕਿਉਂ ਨਹੀਂ ਆਇਆ? ਮੈਂ ਮਿਸਾਲ ਦਿੰਦਾ, ਮੈਂ ਇੱਕ ਮਿਸਾਲ ਦਿੰਦਾ। ਮੇਰੇ ਦੋ ਸ਼ਾਗਿਰਦ ਨੇ, ਦੋਵਾਂ ਨੂੰ ਸਬਕ ਯਾਦ ਨਹੀਂ ਹੈ ਕੀਤਾ, ਦੋਵਾਂ ਹੀ ਯਾਦ ਨਹੀਂ ਕੀਤਾ। ਇੱਕ ਨੂੰ ਮੈਂ ਮਾਰਿਆ, ਇੱਕ ਨੂੰ ਮੈਂ ਨਹੀਂ ਮਾਰਿਆ। ਉਹ ਜਿਹਨੂੰ ਮੈਂ ਮਾਰਿਆ ਉਹ ਕਰ ਜਾਏਗਾ, ਉਹ ਕਰ ਜਾ ਕੇ ਕਹੇਗਾ ਹੁਣ ਪਤਾ ਨਹੀਂ ਇੱਦੇ ਅੱਬਾ ਆਉਂਦੇ ਨੇ, ਪਾਪਾ ਆਉਂਦੇ ਨੇ, ਕੀ ਆਉਂਦੇ ਨੇ, ਡੈਡੀ, ਚਲੋ ਜੋ ਕੰਮ ਹੋਵੇ ਹੋ ਗਿਆ, ਅੱਬਾ ਅੱਛਾ ਠੀਕ ਹੋ ਗਿਆ, ਪਾਪਾ ਵੀ ਕਹਿੰਦੇ ਨੇ। ਆਹਾ, ਉਹਨੇ ਕਿਹਾ ਪਾਪਾ ਵਾ ਟੀਚਰ ਤਬਦੀਲ ਕਰੇ। ਉਹਨੇ ਕਿਹਾ ਕਿਉਂ, ਆਲਮ ਨਹੀਂ ਹੈ? ਉਹਨੇ ਕਿਹਾ ਪਾਪਾ ਆਲਮ ਹੈ, ਆਦਲ ਨਹੀਂ ਹੈ। ਇਹ ਅੱਜ ਪਹਿਲੀ ਜ਼ਿੰਦਗੀ ਦੀ ਮਹਿਲਾ ਸੇਵੇ, ਮੈਂ ਪੜ੍ਹਦਾ ਵੀ ਆਪ ਵੀ ਪਿਆ ਅਤੇ ਦਾਦ ਵੀ ਮੈਂ ਆਪਣੇ ਆਪ ਨੂੰ ਆਪ ਹੀ ਪਿਆ। ਯਾਨੀ ਕਿ ਅੱਜ ਮੈਂ ਦੋ ਨਿਆਦਾਂ ਦਾ ਹੱਕਦਾਰ ਹਾਂ, ਵੀ ਪੜ੍ਹ ਵੀ ਰਿਹਾ ਅਤੇ ਸੁਣ ਵੀ ਮੈਂ ਹੀ ਰਿਹਾ। ਮਾਸ਼ਾ ਅੱਲਾ ਜੀ, ਮਾਸ਼ਾ ਅੱਲਾ ਵਾਲਾ ਮਾਹੌਲ ਹੀ ਨਹੀਂ, ਇੰਨਾ ਲੀਲਾ ਵਾਲਾ ਹੈ, ਮੈਂ ਕਿਉਂ ਝੂਠ ਬੋਲਾਂ ਜੀ? ਭਾਈ ਗੁਜ਼ਾਰਿਸ਼ ਸਮਝੋ, ਅੱਲਾ ਵਾਸਤੇ ਮੇਰੀ ਹਕੀਕਤ ਇਹ ਹੈ ਕਿ ਅਸੀਂ ਇਸਲਾਮ ਤੋਂ ਦੂਰ ਹੋ ਗਏ। ਉਹਨੇ ਕਿਹਾ ਆਲਮ ਹੈ, ਉੱਚਾ ਬੋਲੋ ਖਾ ਕੀ ਹੋਇਆ, ਆਦਲ ਨਹੀਂ। ਕਿਆ ਅੱਲਾ ਆਦਲ ਨਹੀਂ ਰਿਹਾ? ਨਖਰੇ ਕੁਫਰ ਕੁਫਰ ਨਮਾਸ਼, ਕਿ ਉਹ ਗੁਨਾਹ ਅਸੀਂ ਕਰ ਰਹੇ ਹਾਂ ਤੇ ਅਜ਼ਾਬ ਨਹੀਂ ਆ ਰਿਹਾ? ਹੁਣ ਇੱਕ ਮਿਸਾਲ ਸੁਣੋ, ਹੀ ਨਹੀਂ ਸਮਝੇਗੀ। ਅੱਲਾ ਕਰੇ ਖੈਰ ਦੀ ਬਾਰਿਸ਼ ਹੋਵੇ, ਦੁਨੀਆ ਬੜੀ ਪਰੇਸ਼ਾਨ ਹੈ ਜੀ ਜੀ, ਬਹੁਤ ਕੈਦ ਸਾਲੀ। ਇਹ ਹੁਣ ਬਾਰਿਸ਼ ਸ਼ੁਰੂ ਹੋ ਗਈ ਹੈ, ਇੱਥੇ ਨਹੀਂ ਪਏਗੀ, ਉੱਥੇ ਪਏਗੀ, ਵਜ੍ਹਾ ਤੁਸੀਂ ਦੱਸੋ। ਹੁਣ ਤੁਸੀਂ ਆਖੋ ਬਾਰਿਸ਼ ਹੀ ਨਹੀਂ ਹੋ ਰਹੀ, ਨਹੀਂ ਬਾਰਿਸ਼ ਹੋ ਰਹੀ ਹੈ, ਅਸੀਂ ਮਹਿਫੂਜ਼ ਹਾਂ ਬਾਰਿਸ਼ ਤੋਂ, ਕਿਉਂ? ਉੱਤੇ ਛੱਤ ਵਸੀਲਾ ਬਣੀ ਗਈ, ਜਿਹੜਾ ਮੇਰਾ ਦੋਸਤ ਨਹੀਂ ਬੋਲੇਗਾ ਉਹਦਾ ਸ਼ਿਕਵਾ ਮੈਂ ਰਸੂਲ ਅੱਗੇ ਕਰਾਂਗਾ। ਜਦੋਂ ਅਸੀਂ ਵੀ ਗੁਨਾਹ ਕਰਨੇ ਹਾਂ ਉੱਤੋਂ ਅਜ਼ਾਬ ਟੁਰਦਾ ਹੈ, ਅੱਗੋਂ ਮੁਹੰਮਦ ਵਾਲੇ ਮੁਹੰਮਦ ਦੀ ਰਹਿਮਤ ਵਸੀਲਾ ਬਣੀ ਹੈ। ਜੀ, ਤੋ ਹਿੰਦੂ ਤਿਉਹਾਰ ਨੇ ਬਿਕਰੀਮੀ ਦੇ ਤਹਿਤ ਔਰ ਈਸਵੀ ਜਨਵਰੀ ਫਰਵਰੀ, ਔਰ ਸਾਡਾ ਜਿਹੜਾ ਇਸਲਾਮੀ ਸਿਲਸਿਲਾ ਹੈ ਉਹਨਾਂ ਦਾ ਤਲਕ ਜਨਵਰੀ ਫਰਵਰੀ ਨਾਲ, ਜੇਠ ਹਾੜ ਨਾਲ ਨਹੀਂ। ਸਾਡਾ ਸਿਲਸਿਲਾ ਹੈ ਮੁਹਰਮ, ਸਫਰ, ਰਬੀਉਲ ਅਵਲ, ਰਬੀਉਲ ਸਫਰ। ਦੋ ਮਹੀਨੇ ਮੁਹਰਮ ਸਫਰ ਹੁਸੈਨ ਦੇ ਗੁਜ਼ਰੇ। ਥੋੜ੍ਹਾ ਹੋਰ ਸੁਣ, ਅੱਲਾਹ ਕਾਦਰ ਮੁਤਲਕ ਔਰ ਅੱਲਾਹ ਦਾ ਮਹੀਨਾ ਹੀ ਸਾਰਿਆਂ ਮਹੀਨਿਆਂ ਦਾ, ਉੱਚਾ ਬੋਲੋ ਜ਼ਰਾ, ਉੱਚਾ ਸਰਦਾਰ, ਮਗਰ ਉਸਦਾ ਨਵਾਂ ਨੰਬਰ ਹੈ,
ਬਈ ਇੱਥੇ ਕੋਈ ਅਗਰ ਚੰਦ 10 12 15 ਬੰਦੇ ਆਣ ਤੇ ਉਹਨਾਂ ਤੋਂ ਅੱਗੇ ਕਿਹੜਾ ਹੋਵੇਗਾ? ਪੰਜਾਬੀ ਨਹੀਂ ਸਮਝਦੇ ਬਈ, ਸਰਦਾਰ ਹੋਏਗਾ ਨਾ, ਜੇ ਲੀਡਰ ਹੋਏਗਾ ਨਾ, ਜਿਹੜਾ ਸਰਦਾਰ ਹੋਏਗਾ ਉਹ ਅੱਲਾ ਵੀ ਮਾਲਕ, ਅੱਲਾ ਦਾ ਮਹੀਨਾ ਮਹੀਨਿਆਂ ਦਾ ਸਰਦਾਰ, ਤੇ ਇਸਲਾਮੀ ਸਾਲ ਰਮਜ਼ਾਨ ਤੋਂ ਸ਼ੁਰੂ ਹੁੰਦਾ, ਮੁਹਰਮ ਤੋਂ ਕਿਉਂ ਸ਼ੁਰੂ ਹੁੰਦਾ? ਫਲਾਸਫੀ ਤੋਂ ਬਗੈਰ ਮਾਈਡਸ ਕੋ ਨਹੀਂ ਆਉਂਦੀ। ਕਿਸੇ ਕਹਾਣੀਆਂ ਜੰਗਾਂ ਜੁੰਗਾਂ ਬਾਲਾਂ ਦਾ ਕੰਮ ਹੈ, ਮੇਰਾ ਕੰਮ ਹੈ। ਫਲਾਸਫੀ ਹੋਵੇ ਤੇ ਫਿਰ ਪੜ੍ਹਨ ਦਾ ਲੁਤਫ ਆਉਂਦਾ, ਕੋਈ ਸਮਝਣ ਵਾਲਾ ਵੀ ਹੋਵੇ ਤੇ ਫਿਰ ਵੀ ਅੱਛੀ ਗੱਲ। ਬੀਜ ਖਾਲਸ ਹੋਵੇ ਤੇ ਜ਼ਮੀਨ ਹੀ ਜ਼ਰਖੇਜ਼ ਨਾ ਹੋਵੇ ਤੇ ਬੀਜ ਕੀ ਕਰੇਗਾ? ਜੀ ਜੀ, ਸੂਰਜ ਜੇਠ ਦਾ ਹੋਵੇ, ਮਈ ਦਾ ਹੋਵੇ, ਜੂਨ ਦਾ ਹੋਵੇ, ਹੋਵੇ ਵੀ 12 ਵਜੇ, ਅੱਖਾਂ ਹੀ ਨਾ ਹੋਣ ਪੁੱਤਰ ਫੈਨ। ਬਾਤ ਸਮਝੋ, ਅੱਲਾ ਨੇ ਨਾ ਇਬਰਾਹੀਮ ਦਾ ਮਹੀਨਾ ਜ਼ਿਲਹਜੇ, ਸੋਹਣੇ ਨਬੀ ਦਾ ਸ਼ਾਬਾਨ ਹੈ, ਕਦਨ ਹਜ਼ੂਰ ਨੇ ਕਿਹਾ ਰਬੀ ਅਲਵਲ ਮੇਰਾ ਮਹੀਨਾ, ਕਿੱਥੇ ਲਿਖਿਆ ਹੈ? ਸ਼ਾਬਾਨ ਹੋ ਸ਼ਾਹਰੀ, ਸ਼ਾਬਾਨ ਮੇਰਾ ਮਹੀਨਾ, ਰਮਜ਼ਾਨ ਅੱਲਾ ਦਾ ਮਹੀਨਾ, ਸ਼ਾਹਰੁ ਰਮਜ਼ਾਨ ਅੱਲਾ ਦੀ ਹੁੰਦੇਲਾ ਫੀਲ ਕੁਰਾਨ, ਉਹ ਅੱਲਾ ਦਾ ਮਹੀਨਾ। ਰਜਬ ਮੌਲਾ ਅਲੀ ਦਾ ਮਹੀਨਾ, ਜਮਾਦੀ ਸਾਨੀ ਜਨਾਬੇ ਬਤੂਲ ਦਾ ਮਹੀਨਾ। ਤੋ ਤਰਤੀਬ ਦੇ ਲਿਹਾਜ਼ ਨਾਲ ਅੱਲਾ ਆਪਣਾ ਮਹੀਨਾ ਨਾਵਾਂ ਕਿਉਂ ਰੱਖਿਆ? ਖਾਲੀ ਨਾ ਜਾਓ, ਕੁਝ ਲੈ ਕੇ ਜਾਓ। ਮਜਲਿਸ ਇੰਜੋਏ ਦਾ ਨਾਂ ਨਹੀਂ, ਤਬਲੀਗ ਦਾ ਨਾਂ। ਜਿਹੜਾ ਬੰਦਾ ਮਜਲਿਸ ਚੋਂ ਹੀ ਜਾ ਕੇ ਖਾਲੀ ਟੁੱਟ ਜਾਏ, ਯਾਰ ਮੈਂ ਹੈਰਾਨ ਹਾਂ, ਫਿਰ ਉਹ ਬਾਦਸ਼ਾਹ ਹੈ, ਫਿਰ ਉਹਨੂੰ ਆਉਣਾ ਹੀ ਨਹੀਂ ਚਾਹੀਦਾ। ਕੋਈ ਮੈਚ ਮੂਜ ਵੇਖੇ, ਕੋਈ ਆਪਣੀ ਮਰਜ਼ੀ ਦਾ। ਮੇਰਾ ਅੱਲਾ ਤੂੰ ਨਾਵਾਂ ਮਹੀਨਾ ਕਿਉਂ ਰੱਖਿਆ? ਆਪਣਾ ਔਰ ਹੁਸੈਨ ਦਾ ਪਹਿਲਾਂ ਕਿਉਂ ਰੱਖਿਆ? ਫਰਮਾਇਆ ਹੁਸੈਨ ਦਾ ਮਹੀਨਾ ਇਸ ਵਾਸਤੇ ਰੱਖਿਆ ਹੈ ਕਿ ਮੁਹੰਮਦ ਦੀ ਨਬੂਅਤ, ਇਬਰਾਹੀਮ ਦੀ ਖੁਲਤ, ਬਤੂਲ ਦੀ ਇਸਮਤ, ਅਲੀ ਦੀ ਵਿਲਾਇਤ, ਹਰ ਸ਼ੈ ਯਜ਼ੀਦ ਜ਼ਾਇਆ ਕਰੂ ਆਈ। ਹੁਸੈਨ ਨੇ ਸ਼ਹਾਦਤ ਦੇ ਕੇ ਹਰ ਸ਼ੈ ਬਚਾ ਲਈ। ਮੈਂ ਕਿਹਾ ਉਹਦੇ ਤੋਂ ਇਬਤਦਾ ਕਰੀਏ ਜਿਹਨੇ ਹਰ ਸ਼ੈ ਬਚਾਈ ਹੈ। ਉਹ ਜਾ ਬੋਲੋ, ਮਿਲ ਕੇ ਬੋਲੋ, ਹੈਦਰੀ ਬਾਤ ਖਤਮ ਹੋ ਗਈ। ਆਖਰੀ ਬਾਤ ਕਿ ਅੱਲਾ ਨੇ ਆਪਣਾ ਮਹੀਨਾ ਨਾਵਾਂ ਕਿਉਂ ਰੱਖਿਆ? ਅੱਲਾ ਦੀ ਕਾਇਨਾਤ ਵਿੱਚ ਜਿਹੜਾ ਖਿਲਕਤ ਦਾ ਨਿਜ਼ਾਮ ਹੈ, ਐਦਰਾ ਤਵੱਜੋ ਨਾ ਸਮਝਿਆ, ਜਿਹੜਾ ਖਿਲਕਤ ਦਾ ਨਿਜ਼ਾਮ ਹੈ, ਦੁਨੀਆ 'ਤੇ ਸਿਰਫ ਇੱਕ ਵਾਹਿਦ ਇਨਸਾਨ ਦਾ ਬੱਚਾ ਹੈ ਜਿਹੜਾ 9 ਮਹੀਨੇ ਬਾਅਦ ਪੈਦਾ। ਵਰਲਡ ਵਿੱਚ ਕਿਉਂ 9 ਅਦਦ ਦੇ ਕਾਮਲ ਹੈ? ਜਨਾਬੇ ਸਈਦਾ ਦਾ ਅਦਦ 9 ਹੈ, ਔਰ ਜਿਹੜਾ ਹਜ਼ੂਰ ਨੇ ਗਦੀਰੇ ਖੁੰਮ 'ਤੇ ਪਲਾਣ ਲਾਏ ਸਨ, ਉਹਨਾਂ ਪਲਾਣਾਂ ਦੀ ਤਾਦਾਦ 9 ਹੈ। ਕਿਉਂਕਿ ਹਰ ਹਿੰਸਾ ਤਕਸੀਮ ਹੁੰਦਾ ਹੈ, 9 ਦਾ ਆਦਤ ਤਕਸੀਮ ਨਹੀਂ ਹੁੰਦਾ। ਹਰ ਹਿੰਸਨ ਜ਼ਵਾਲ ਹੈ, ਇਹ 8 × 16 6 ਅਤੇ 1 7 ਇੱਕ ਘੱਟ ਗਿਆ, 6 ਅਤੇ 6 12 ਇਹ 1 ਅੱਗੇ 2 ਪੂਰਾ 3 ਘੱਟ ਗਿਆ, ਪਹਾੜਾ 6 ਦਾ ਹੀ ਬਚਿਆ 3, 9 ਦੂਨੇ 18, 8 ਅਤੇ 1 9, 9 ਤਰੀਆਂ 7 ਅਤੇ 2, 9 ਚੌਕਾ 6 ਅਤੇ 3, 9 5 ਅਤੇ 4। ਫਰਮਾਇਆ ਤੂੰ ਕਿਆਮਤ ਤੱਕ ਹਰ ਹਿੰਸਨ ਚੱਕਰ ਦੇਗਾ, ਉਹ ਘੱਟ ਜਾਏਗਾ। ਮੈਂ ਜਿੱਥੇ ਅਲੀ ਦੀ ਵਿਲਾਇਤ ਦਾ ਐਲਾਨ ਕਰਨਾ, ਮੈਂ ਅਦਦ ਹੀ 9 ਦਾ ਲਾਂਗਾ, ਤੂੰ ਮਰਦਾ ਵੀ ਮਰ ਜਾਏ ਅਤੇ ਉਹ ਕਾਮਲ ਰਵੇ, ਉਹਦੇ 'ਚ ਨਕਸ ਨਾ ਬਣੇ, ਕਮਜ਼ੋਰੀ ਨਾ ਬਣੇ, ਮਕਾਮ ਨਾ ਬਣੇ।
ਨਸਰੀ ਜ਼ਾਕਰ ਦਾ ਨਹੀਂ ਮਹਿਣਾ ਹੁੰਦਾ ਵੀ ਉਹ ਨੇਰਾ ਮੁਸਾਹਿਬ ਖਾਨ ਹੀ ਹੋਵੇ। ਨਸਰੀ ਜ਼ਾਕਰ ਕਲਾਸੀਕਲ ਮੌਲਵੀ ਹੁੰਦਾ। ਹਾਂ, ਉਹਦੇ ਅੰਦਰ ਆਪਣੀ ਇੱਕ ਪਾਵਰ ਹੋਣੀ ਚਾਹੀਦੀ ਇਹ ਚੀਜ਼ ਨੂੰ ਸਾਬਤ ਕਰ ਸਕਦਾ। ਅਗਰ ਉਹਦੇ ਕੋਲ ਫਜ਼ਾਇਲ ਦੀ ਮਿਹਨਤ ਨਹੀਂ ਤਾਂ ਫਿਰ ਉਹ ਛੋੜ ਰੱਖ ਕੇ ਕਸੀਦੇ ਪੜੇ, ਫਿਰ ਇਕੱਲਾ ਕਿਉਂ ਪੜਦਾ? ਜੇ ਇਕੱਲਾ ਪੜੇ ਤਾਂ ਫਿਰ ਕੋਈ ਪਤਾ ਵੀ ਲੱਗੇ ਵੀ ਕਿਸੇ ਪੜੇ, ਕੋਈ ਪਬਲਿਕ ਨੂੰ ਹਾਸਲ ਹੈ। ਇਨਸਾਨ ਦੀ ਖਿਲਕਤ 9 ਮਹੀਨੇ ਬਾਅਦ, ਅੱਲਾ ਨੇ ਆਪਣਾ ਮਹੀਨਾ ਰੱਖਿਆ ਨਾਵਾਂ, ਰਮਜ਼ਾਨ ਨਾਵਾਂ ਮਹੀਨਾ ਗਿਣ ਲਓ। ਮੇਰਾ ਅੱਲਾ ਨਾਵਾਂ ਮਹੀਨਾ ਆਪਣਾ ਕਿਉਂ ਰੱਖੀ? ਫਰਮਾਇਸ਼ ਵਾਸਤੇ ਕਿ ਇਨਸਾਨ ਦੇ ਬੱਚੇ ਔਰ ਬੱਚੀ ਦੀ ਪੈਦਾਇਸ਼ 9 ਮਹੀਨੇ ਬਾਅਦ ਹੈ, ਤੋ ਜਦੋਂ ਇਨਸਾਨ ਦਾ ਬੱਚਾ ਬੱਚੀ ਪੈਦਾ ਹੁੰਦਾ ਉਹਦੇ ਜ਼ਿੰਮੇ ਕੋਈ ਗਲਤੀ, ਸ਼ਿਰਕ, ਕੁਫਰ, ਗੁਨਾਹ, ਝੂਠ, ਜ਼ਿਆਦਤੀ, ਕਮੀ ਕੋਈ ਸ਼ੈ ਨਹੀਂ ਹੁੰਦੀ। ਬਿਲਕੁਲ ਹਰ ਗਲਤੀ ਗੁਨਾਹ ਤੋਂ ਪਾਕ ਪੈਦਾ ਹੁੰਦਾ। ਮੈਂ ਨਵਾਂ ਮਹੀਨਾ ਇਸ ਵਾਸਤੇ ਰੱਖਿਆ ਕਿ ਅਗਰ ਤੇਰੀ ਜ਼ਿੰਦਗੀ 'ਚ ਨਵਾਂ ਮਹੀਨਾ ਰਮਜ਼ਾਨ ਦਾ ਆ ਜਾਏ ਤਾਂ ਮੈਨੇ ਇੰਝ ਹੀ ਪਾਕ ਹੋ ਕੇ ਵਿਖਾ ਜਿਵੇਂ ਮੈਂ ਤੇ 9 ਮਹੀਨੇ ਦੇ ਬਾਅਦ ਸਾਫ਼ ਭੇਜਿਆ ਆਈ। ਔਰ ਵਾਲੀ ਵਿਲਾਇਤ ਨੇ ਫਿਰ ਰਮਜ਼ਾਨ ਦੇ ਬਾਰੇ ਹੀ ਫਰਮਾਇਆ, ਸਰਕਾਰ ਫਰਮਾਇਆ, ਮੈਂ ਹੈਰਾਨ ਹੂੰ ਉਸ ਸ਼ਖਸ ਪਰ ਕੇ ਜਿਸ ਕੀ ਜ਼ਿੰਦਗੀ ਮੇਂ ਮਾਏ ਸਯਾਮ ਵੀ ਆਏ ਔਰ ਉਸ ਕੇ ਜ਼ੁਮੇ ਕੋ ਗੁਨਾਹ ਵੀ ਰਹੇ। ਡਰਾਈ ਕਲੀਨ ਕਰਨਾ ਆਉਂਦਾ ਹੈ ਮਹੀਨਾ, ਬਿਲਕੁਲ ਪਿਛਲੇ ਗੁਨਾਹ ਤੌਬਾ ਕਰ ਦਿਓ ਮਫਤ। ਐਸਾ ਮਹੀਨਾ ਬੋਨਸ ਦਾ ਮਹੀਨਾ ਕਿ ਤੁਸੀਂ ਰਕਤ ਇੱਕ ਪੜ੍ਹੀਏ ਸਵਾਬ 1000 ਰਕਤ ਦਾ, ਰੁਪਈਆ ਇੱਕ ਦਿੱਤਾ ਹੈ ਗਰੀਬ ਨੂੰ ਸਵਾਬ 1 ਲੱਖ ਰੁਪਏ ਦਾ। ਅੱਲਾ ਦਾ ਹੈ ਲੂਟ ਸੇਲ, ਸਵਾਬ ਕੀ ਲੂਟ ਸੇਲ। ਔਰ ਫਿਰ ਇਹਦੇ ਵਿੱਚ ਇੱਕ ਰਾਤ ਰੱਖ ਦਿੱਤੀ, ਇੰਨਾ ਫਰਮਾਇਆ ਜਿਹੜੀ ਕਮੀ ਰਹਿ ਗਈ ਇਸ ਰਾਤ ਨੂੰ ਜਾਗ ਕੇ ਮੇਰੇ ਘਰ ਬਹਿ ਜਾ। ਤੋ ਮੇਰੇ ਭਾਈ, ਇਹ ਮਹੀਨਾ ਹਜ਼ੂਰ ਦੀ ਆਮਦ ਹੈ, 12 ਮਨਾਓ, 17 ਮਨਾਓ, 21 ਮਨਾਓ, 23 ਮਨਾਓ, ਮਨਾਓ ਤੇ ਸਹੀ, ਮਨਾਉਣੀ ਉਹ ਸੀ ਜਿਸ ਕੁਝ ਮੰਨ ਲਏ ਹੈ, ਜਿਹੜਾ ਅਜੇ ਇਸ ਚੱਕਰ 'ਚ ਹੋਈਏ ਬੇ ਨੂਰ ਹੈ ਕਿ ਬਸ਼ਰ ਹੈ, ਉਹਨੇ ਮਨਾਉਣਾ ਕੀ? ਉਹ ਬੱਚੇ ਉਸ ਦੀ ਡੋਲੀ ਜੇ ਆਉਂਦੀ ਹੈ ਜਿਹੜੇ ਬੱਚੇ ਦੀ ਮੰਗਣੀ ਹੋਵੇ, ਨਿਕਾਹ ਹੋਵੇ, ਬਰਾਤ ਗਈ ਹੈ, ਅਜੇ ਰੌਲਾ ਹੀ ਪਏ ਹੈ। ਕੋਈ ਆਉਂਦਾ ਜਿਸਮਾਨੀ ਤੌਰ 'ਤੇ ਗਏ ਨੇ ਅਤੇ ਕੋਈ ਆਉਂਦਾ ਰੂਹਾਨੀ ਤੌਰ 'ਤੇ ਗਏ ਨੇ। ਇਹ ਬਾਤ ਖਤਮ ਕਰੀਏ, ਇਹਨੂੰ ਮੈਂ ਸੱਟਿਆ ਕਿਤੇ ਫਿਰ ਵੇਖ ਲਓ ਅਤੇ ਵਾਪਸ ਕਿਉਂ ਆਇਆ? ਇਹ ਚੀਜ਼ ਇੱਥੋਂ ਦੀ ਮੈਂ ਜੋ ਮਰਜ਼ੀ ਕਰਾਂ ਜਾਏਗਾ, ਜਿਤਨਾ ਮੇਰੇ ਬਾਜ਼ੂ ਜ਼ੋਰ ਹੈ ਉਤਨਾ ਉੱਤੇ ਜਾਏਗਾ, ਆਏਗਾ ਵਾਪਸ, ਕਿਉਂਕਿ ਤਖਲੀਕ ਇੱਥੋਂ ਦੀ ਹੈ। ਕੁੱਲਾ ਸ਼ਾਇਨ ਯਰਜੋ ਇਲਾ, ਅਸਲੇ ਹੀ ਦਾਦ ਕਰ ਲੈ ਜਾਇਆ ਜੇ ਗੱਲ ਸਮਝ ਲਿਆ, ਜੇ ਮੈਂ ਦਾਦ, ਮੈਂ 52 ਸਾਲ ਪੜ੍ਹ ਲਿਆ, ਮੈਂ ਹੁਣ ਦਾਦ ਕਰਨੀ ਕਿ ਨਹੀਂ, ਮੇਰੇ ਹੁਣ ਕਿਸ ਕੰਮ ਦੀ? ਮੈਂ ਤਾਂ ਹੁਣ ਇੱਕ ਬੋਨਸ ਹੈ ਮੇਰਾ, ਮੇਰਾ ਤਾਂ ਕਿਸ਼ਕੇ ਤਬਲੀਗ, ਬਿਲਕੁਲ ਇੱਕ ਬੋਨਸ ਲੈ ਰਹੇ ਹਾਂ, ਤਬਲੀਗ ਕਰ ਰਹੇ ਹਾਂ, ਕਬਰ ਜ਼ਿਆਦਾ ਤੋਂ ਜ਼ਿਆਦਾ ਠੰਡੀ ਹੋ ਜਾਏ, ਜ਼ਿਆਦਾ ਜ਼ਿਆਦਾ ਅੱਛੀ ਹੋ ਜਾਏ। ਦਾਦ ਛੋੜ ਛਾੜ ਲੈਂਦੇ ਨੇ, ਮੈਂ ਉਹ ਕੁਛ ਹੋਰ ਛਾੜ ਹਾਂ, ਮੇਰੀ ਕੋਈ ਰੁੱਤੇ ਦਾਦ ਲੈਣ ਵਾਲੀ, ਮੇਰੀ ਸਬਕ ਸੁਣਾਉਣ ਵਾਲੀ ਰੁੱਤ ਨਹੀਂ, ਮੇਰੀ ਸਬਕ ਦੇਣ ਵਾਲੀ ਰੁੱਤ। ਏਜ ਨਾਲ ਮਸਾਇਲ ਹੁੰਦੇ ਨੇ, ਬਿਲਕੁਲ ਮੈਂ ਤਾਂ ਜਵਾਨੀ 'ਚ ਵੀ ਬਾਲਾਂ ਵਾਲੀਆਂ ਗੱਲਾਂ ਨਹੀਂ ਕੀਤੀਆਂ, ਅਤੇ ਹੁਣ ਤਾਂ ਖੈਰ ਨਿਜ਼ਾਮ ਹੀ ਤੁਹਾਡਾ ਮੈਨ ਪਸੰਦ ਨਹੀਂ ਲਿਆਉਂਦਾ ਪਿਆ ਜਿਹੜਾ ਦਿਨ ਬ ਦਿਨ ਹੋ ਰਿਹਾ। ਹੁਣ ਤੁਹਾਡਾ ਮੈਂਬਰ ਹੋ ਗਿਆ 2020, ਔਰ ਅਗਲੀ ਨਸਲ 'ਚ ਨੁਕਸਾਨ ਹੋ ਜਾਏਗਾ, ਉਹਨਾਂ ਨੂੰ ਪਤਾ ਹੀ ਨਹੀਂ ਹੋਏਗਾ, ਤਬਲੀਗ ਨਹੀਂ ਹੋਈ ਤਾਂ ਕੰਮ ਖਰਾਬ ਹੋ ਜਾਏਗਾ। ਇਹ ਇਸ ਨੂੰ ਮੈਂ ਉੱਤੇ ਸੱਟਿਆ, ਇਹ ਵਾਪਸ ਆਇਆ, ਕਿਉਂ ਆਇਆ?
یہ تخلیق اتھوں دی اوئے محمد والے محمد دے ایڈے آن تے تعجب کر اُدے دی تعجب ہی نہیں کرنا او تے تخلیق ہی اُدوں دے نے ساڈی ہدایت واسطے ایڈے آئے نے انا ارسلنا کا شاہدا و مبشرا کہ ہم نے رسول کو نازل کیا ہے ہم نے رسول کو تمہاری طرف بھیجا ہے انا ارسلنا شاہدا گواہ بنا کر تو جی ویندا ہی نہیں تو گواہی دینا کیڑی گل بانگاں نے نا انہاں بھی جواب دینا ہے جدن مسیح شکر ہو کے سارے آدھے نا اشہد اللہ الہ الا اللہ اشہد اسی کا واحد متکلم ہے میں گواہی دیتا ہوں اللہ ہے میں گواہی دیتا ہوں اللہ ہے میں گواہی دیتا ہوں اللہ ہے وہ گواہ تو نہ کیتا جس ویکھیا ہوئے کہیں ویکھے جس سے ویکھی نہیں تو شور کیڑی گل کسی بندے کیا یا رسول اللہ میں اذان چ آنا اشہد اللہ الہ الا اللہ تے میں تے اللہ ویکھی ہی نہیں تے گواہ تو ہوندا جڑا ویکھے فرمایا ہم نے دیکھا ہے تم نے ہم سے سنا ہے گزارش ہے کہ خاندان پا کے یہ نہ تے بھائی بحث ذاکر کرے تے تاں بادشاہی کرے گا عالم کرے گا تاں بادشاہی کرے گا زیادتی کرے گا اپنے آپ نال کرے گا اپنی قبر نال کرے گا قرآن نے کہتا یا ایھا الذین آمنوا صلوا علیہ وسلموا فرمایا بس میری ایک بات رکھو بخشش میرے لیے مشکل نہیں ہے یہ میرا محبوب ہے یہ اشارے کرتا جائے گا میں بخشتا جاؤں گا مگر جب تم میرے پاس آنا وسلمو تسلیما جس گھر پہ میں اور میرے ملائک صلوات پڑھتے ہیں اس پہ بحث کر کے نہ آنا تسلیم کر کے میرے پاس آنا ایک بندہ نماز نہیں پڑھتا تھا ذاتی فیل ہے ان گاڑی کٹو یار نہیں بری بات ہے ان پیار محبت نہ رکھو بھی نماز پڑھ کے ایک کیڑی گل ہے بھی ایک بندہ نماز نہیں پڑھتا تو تسی آکھو محمد بشر ہے ایک ہی کیوں ہے جدی غلطی ہے انہ کو تیری غلطی کیا قرآن چ نور نہیں آیا کسی بندے پوچھے یا رسول اللہ آپ کی خلقت ہمارے جیسی ہے فرمایا تمہارے جیسی ہے تو پھر جبریل سے وہی تم لے لو لے لو جبریل سے وہی کہو جبریل کو تمہارے پاس آ جائے ہم وسیلہ ہیں ہمارے دو جہتے ہیں ہمارے دو جنبے ہیں ایک تم سے ملا ہوا ہے ایک ادھر ملا ہوا ہے جو تم سے ملا ہے وہ بشریت ہے جو ادھر سے ملا ہے وہ ہماری رسالت ہے اگر ہم ادھر نہ ملے ہوتے تو لے نہ سکتے اگر ادھر نہ ملے ہوتے تو میں لے علی میں دعا فرماؤ مظاہرین تشریف لیا رہے سن انہوں نے ٹائر پھٹیا ہے بس دا تو دی وجہ تو کچھ افراد زخمی نے صدقہ امام زین العابدین علیہ السلام میرا اللہ انہوں نے سیر کاملہ تھا اتنا مارے ہے مسلمان والین اے بکونا کتے فون آیا ہے واقعہ کوئٹے ہویا ہے بندے زخمی نے تے ناری دعا دا فون آ گیا تو جنا دا کوئی ہووے علی دیاں دیاں دا کون آ گیا جڑے آن وہ مارے گئے نہ کوئی چھڑا میڑا نہ
ਰੀਝਾਂ ਦਾਈਆਂ ਮਾਰਨ। ਵਰਲਡੇ 'ਚ ਕੁੱਲ ਮਾਂ ਬੈਠ ਜਾਂਦੇ, ਮੈਂ ਸਵਾਲੀ ਬਣ ਕੇ ਖੜਾ ਹੋ ਜਾਂਦਾ, ਮੈਂ ਬਾਕੀ ਪੁੱਛਦੇ ਕੋਈ ਨਾ, ਨਾ ਮੈਂ ਅਲੀ ਨੂੰ ਇਲਾ ਦੀ ਗੱਲ, ਨਾ ਮਾਤਮ ਦੀ ਗੱਲ, ਨਾ ਤਾਜ਼ੀਏ ਦੀ ਗੱਲ, ਨਾ ਵੁਜ਼ੂ 'ਤੇ ਬਹਿਸ, ਕੋਈ ਨਾ ਹੱਥ ਬੰਨਣ ਖੋਲ੍ਹਣ 'ਤੇ। ਮੈਂ ਇੱਕ ਸਵਾਲ ਕਰਦਾ, ਉਮਤ ਮੁਹੰਮਦ ਦੇ ਉਲਮਾ ਕੁਰਸੀਆਂ 'ਤੇ ਬੈਠੇ ਹੁੰਦੇ, ਮੈਂ ਅੱਗੇ ਸਵਾਲੀ ਬਣ ਕੇ ਖਲੋਂਦਾ ਕਿ ਮਲਾਲਾ ਯੂਸਫ ਪਠਾਨ ਦੀ ਧੀ ਜ਼ਖਮੀ ਹੋਈ ਅਤੇ ਪੂਰੀ ਦੁਨੀਆ ਦੇ ਹੈਲੀਕਾਪਟਰ 'ਤੇ ਜਹਾਜ਼ ਆ ਗਏ ਔਰ ਅਮਰੀਕਾ ਲੈ ਗਏ, ਇਲਾਜ ਹੋਇਆ, ਉਹਦਾ ਬਾਪ ਇਸ ਵਕਤ ਦੁਨੀਆ ਦਾ ਅਮੀਰ ਇਨਸਾਨ ਹੈ ਔਰ ਮਲਾਲਾ ਡੇ ਮਨਾਇਆ ਗਿਆ। ਅਗਰ ਕਿਆਮਤ ਵਾਲੇ ਦਿਨ ਅੱਲਾਹ ਦੇ ਰਸੂਲ ਪੁੱਛ ਲਿਆ ਕਿ ਯੂਸਫ ਪਠਾਨ ਦੀ ਧੀ ਜ਼ਖਮੀ ਹੋਈ ਅਤੇ ਸਾਰੀ ਦੁਨੀਆ ਹਮਦਰਦੀ ਵਾਸਤੇ ਆ ਗਏ, ਚਿੱਟੇ ਚਾਨਣ ਮੇਰੀਆਂ ਧੀਆਂ ਮਰੀਦੀਆਂ ਰਹੀਆਂ, ਚਿੱਟੇ ਚਾਨਣ ਰਵਾਇਤ ਦੇ ਮੁਤਾਬਿਕ ਅੱਜ ਦਾਖਲਾ ਹੈ ਸ਼ਾਮ ਜੀ, ਅੱਜ ਦਾਖਲਾ ਹੈ ਸ਼ਾਮ ਹੈ। ਇਧਰ ਗਿਣਿਆ ਜੇ ਮੇਰੇ ਨਾਲ, ਰਜਬ, ਸ਼ਾਬਾਨ, ਰਮਜ਼ਾਨ, ਸ਼ਵਾਲ, ਜ਼ਿਕਾਤ, ਜ਼ਿਲਹਜ, ਮੁਹਰਮ, ਸਫਰ, ਰਬੀਉਲ ਅਵਲ, ਹਾਏ ਕਰਦੇ ਆ ਜੀ ਹੰਜ ਨਾਵੀ ਆਈ ਤੇ। ਮੇਨ ਕਸਮ ਅਲੀ ਦੀ ਆਖਰੀ ਸਜਦੇ ਦੀ, ਨੌ ਮਹੀਨੇ ਹੋ ਗਏ ਨੇ ਜਿਹੜੀਆਂ ਕਦੀ ਨਾਨ ਟੁਰੀਆਂ, ਕਦੀ ਇਸ ਬਾਜ਼ਾਰ, ਕਦੀ ਇਸ ਬਾਜ਼ਾਰ, ਜਿਹਨੇ ਰਸਾਲਤ ਦਿੱਤਾ। ਛੋੜੋ ਤੁਸੀਂ ਸ਼ੀਆ ਨੀ ਸ਼ੀਆ, ਰੋਣ ਨਾ ਰੋਣ, ਗੱਲ ਵੇਖੋ ਵੀ ਰੋਣ ਵਾਲੀ ਹੈ ਜਾਂ ਹੱਸਣ ਵਾਲੀ। ਨਹੀਂ ਤੁਸੀਂ ਛੋੜੋ ਇਸ ਗੱਲ ਨੂੰ ਵੀ ਸ਼ੀਆ ਕੀ ਹੈ ਤੇ ਸੁਣੀ ਕੀ ਹੈ, ਇਹਦੇ ਇਨਸਾਨੀ ਹਮਦਰਦੀ ਇਹ ਸੋਚੋ ਤੇ ਸਹੀ, ਨਬੀ ਦੀਆਂ ਧੀਆਂ ਨੂੰ ਮਾਰਨਾ ਨਬੀ ਨੂੰ ਪਸੰਦ ਹੈ? ਯਾ ਜੱਦਾ ਹੋ ਸੱਲਾ ਅਲੈ ਕੱਲਾ ਹੋ, ਇਹ ਮੌਤ ਹੋਈ ਨਹੀਂ ਉਹਦੇ ਐਲਾਨ ਹੋ ਜਾਂਦਾ ਵੀ ਫੁਲਾਂ ਇਬਨੇ ਫੁਲਾਂ ਰਜ਼ਾ ਇਲਾਈ ਦੇ ਨਾਲ ਜਨਾਜ਼ੇ ਦਾ ਐਲਾਨ ਬਾਅਦ ਚੁੱਕੇ, ਫਿਰ ਫੋਨ ਸ਼ੋਨ ਹੋਏ, ਰਿਸ਼ਤੇਦਾਰ ਬਿਰਾਦਰੀਆਂ ਭੈਣਾਂ ਸ਼ਹਿਰਾਂ ਇਕੱਠੀਆਂ, ਹਾਂ ਬਈ ਥੋੜ੍ਹਾ ਲੇਟ ਕਰ ਲਓ, ਭੈਣ ਦੂਰ ਹੈ। ਥੋੜ੍ਹਾ ਜਨਾਜ਼ਾ ਲੇਟ ਕਰ ਲਓ, ਭੈਣ ਦੂਰ ਹੈ, ਸ਼ਾਇਦ ਨਾ ਪਹੁੰਚ ਸਕੇ। ਮੈਂ ਕਈ ਜਨਾਜ਼ੇ ਘੰਟਾ ਦੋ ਲੇਟ ਹੁੰਦੇ ਹੀ ਵੇਖੇ ਨੇ, ਉਹ ਰੱਬ ਦਾ ਹੁੰਦਾ। ਹੁਣ ਮੋਬਾਈਲ 'ਤੇ ਅੱਗੇ ਤਾਂ ਸਹੂਲਤ ਕੋਈ ਨਾ, ਹੁਣ ਸਹੂਲਤ ਹੈ ਜੀ, ਥੋੜ੍ਹਾ ਜਿਹਾ ਥੋੜ੍ਹਾ ਜਿਹਾ, ਬਿਲਕੁਲ ਇਹ ਕਰੀਬ ਪਹੁੰਚ ਗਏ ਨੇ, ਇਹ ਕਰੀਬ ਬੰਦੇ ਦੋ ਦੋ ਘੰਟੇ ਜਨਾਜ਼ਾ ਲੇਟ ਕਰ ਲੈਂਦੇ ਨੇ, ਭੈਣ ਨਹੀਂ ਆਈ ਅਤੇ ਜਿਹਦੀ ਭੈਣ ਹੋਵੇ ਹੀ ਸਿਰ 'ਤੇ ਉਹਦਾ ਜਨਾਜ਼ਾ ਤਰੇ ਦਿਨ ਕਿਉਂ ਨਹੀਂ ਪੜਿਆ ਗਿਆ? ਇੱਕ ਬਹਾਨਾ ਬਣਾ ਲਿਆ, ਸ਼ੀਆ ਰੋਂਦੇ ਨੇ, ਸ਼ੀਆ ਬੋਲਦੇ ਨੇ, ਚਲੋ ਸ਼ੀਆ ਛੋੜੋ ਤੁਸੀਂ ਯਾਰ, ਤੁਸੀਂ ਗੱਲ ਵੇਖੋ। ਗੱਲ ਵੇਖੋ ਵੀ ਗੱਲ ਕੀ ਹੋਈ ਹੈ, ਉੱਜੜ ਕੇ ਦਾ ਕਰ ਗਿਆ, ਮਾਰਿਆ ਕੌਣ ਗਿਆ? ਨਮਾਜ਼ ਹੱਥ ਬੰਨ ਕੇ ਪੜੋ, ਖੋਲ੍ਹ ਕੇ ਪੜੋ ਭਾਈ, ਇਹ ਫਿਕਾ ਦਾ ਮਸਲਾ ਹੈ? ਇਹ ਰਸੂਲ ਦੀਆਂ ਧੀਆਂ ਦੀਆਂ ਸਿਰ ਨੰਗਾ ਅਤੇ ਚਾਦਰਾਂ ਲਾਣੀਆਂ ਵੀ ਫਿਕਾ ਦਾ ਮਸਲਾ ਬਣਾ ਲਿਆ? ਅਮੀਰ ਹਮਜ਼ਾ ਜੀ ਮੂੰਹ ਬੋਲੀ ਭੈਣ ਸੀ, ਇਹ ਘਰ ਜਿਹੜਾ ਹੈ ਨਾ ਹਾਸ਼ਮੀਆਂ ਦਾ, ਇਹ ਮੂੰਹ ਬੋਲੇ ਪੁੱਤਰ, ਆ ਯਤੀਮ ਪਾਲਣੇ, ਬੱਚੀਆਂ ਬੇਵਾਰਸ ਕਰ ਲੈਣੀਆਂ, ਧੀਆਂ ਬਣਾ ਲੈਣੀਆਂ, ਇਹ ਜਿਹੜੀਆਂ ਦੂਰ ਨੇ ਸਾਡੇ ਉੱਤੇ ਪਏ ਆ ਸਖਤੀ, ਇਹ ਵੀ ਪਾਲੀਆਂ ਸਨ, ਵਰਨਾ ਬਤੂਲ ਆਉਂਦੀ ਆਈ ਤੇ ਉੱਠ ਪਾਉਂਦੇ ਆਣ, ਤੂੰ ਆਉਂਦੇ ਆਣ ਤੇ ਕਿਉਂ ਨਾ ਉੱਠਦਾ? ਇਹਨਾਂ ਦੇ ਜਹੇਜ਼ ਦਿੱਤਾ, ਦੂਸਰੀਆਂ ਦਾ ਜਹੇਜ਼ ਦਾ ਜ਼ਿਕਰ ਕਿਉਂ ਨਹੀਂ ਆਇਆ?
ایک خاتون جنت ہے دنیا کیوں نہیں؟ پڑھیاں سن یتیم سن جناب خدیجہ دیاں پڑھیاں سن، بچے پالن والا گھر سی، یتیم پرور کر سی۔ تو جناب امیر حمزہ نے ایک منہ بولی بہن بنائی سی، سکی بہن نہیں سی، منہ بولی۔ امیر حمزہ جیسے آؤ جو شہید ہوئے تو برداشت تو بہرے گا، وہ جیسے خبر مدینے گئی، اور مدینے تو زیادہ دور ہے نہیں، قریب ہے ترائے یا سوا ترائے کلو میٹر پر، وہ جیسے بہن نو پتہ لگا میں میرا پیرا مارے تھے، تو امیر حمزہ دی منہ والی بہن روندی ہے، حضور دا ہے ساری سائڈ زخمی سی، اتنے پتھر لگا سی تو سارے دنا جو خون بہ رہا سی، تو مولا علی جی جنگے ہو دے، تو مولا علی بار بار وہ پٹی تبدیل کر رہا سا، تو سر جوڑی چ رکھے سی، میں نہ بندہ شیعہ ہوئے تو جملہ برداشت کر جائے میں حیران ہوں گا، جیسے امیر حمزہ دی بہن دا بہن سنے نا محمد مصطفیٰ نے کہہ دے نے یا علی میرا سر چاہ کے مٹی تے رکھ چھڑ، اے میری ابا لے کے چاچے دی اتنے پا دے، بہنا تو پیراوا دی یہ حالت نہیں ویکھن ہوندی جیڑی حمزہ دی۔ جی رسول اپنی ابا پوا دیتی چاچے دے، میں بہن پہ رات کی حالت سینا پھٹے آ گئے۔ جڑا بندہ شیعہ ہے تے شیعہ دے گھر جمے ہے، ماں دی جھولی جو مہینہ سنن لگا ہے، وہ باویں اندر بیٹھا ہے باویں باہر بیٹھا ہے، ہے نہ نکلی، میں سیدہ میں دکھ لگ جائے گا شہادت دی رات ہے، آج راتی بھی بطول دے پتر دے گھروں جنازہ پہ نکل جائے، اجے محرم کدوں مکا ہے، حسن عسکری دی شہادت ہے، من قسم علی دی آخری سجدے دی، علی علیہ السلام نے رسول دی ابا لے کے تے اس طرح چاچے دے اتنے پا دیتی، تے نال کیا کہ اللہ دے رسول نے کیا چادر نہیں اٹھانی انج رول ہے، یعنی کہ رسول جان دے آن پہنا تو یہ حالت نہیں ویکھن ہوندی، داؤ خان روئیے رل کے میں بھی رواں تسی رو، جداں یارہ محرم دی دیگر نو جناب زینب آئیے تے نواں بیراواں دیاں لاشاں دے ٹکڑے پئے آ، نہ کفن آئی تے نہ چادر، تے پوچھتی گئی ہے سر کدے گئی، انگلی کدے گئی ہے، قمیض کدے گئی ہے، بھائی اس طرح نہ کرو، سنی شیعہ دا ماز نہ بناؤ، اللہ واسطے اس ملک تے بھی رحم کرو تے رسول دے گھر نال بھی پیار کرو، ریجاں لائیاں ماں ریجاں لائیاں نے، بعض اوقات بندے وڈے وچ پہ جاندے نے تے قتل دیاں سلو ہو جی معافی ہو جاندی کئی دفعہ اس میں، لیکن جیسے سلح ہو جائے وہ بعد بھی جڑا قاتل نہیں ہوندا وہ خود پریز کرتا ہے کہ میں اس گلی محلے چو نہ گزرا جس گلی محلے چ مقتول دی بہن دا گھر، متے دی میرے تے نظر ہے، واہ علی دی جی تیری کربلا تو لے کے شام تائیں 1400 میل سجے ویکھے تاں بھرا دے قاتل، کھبے ویکھے تاں بھرا دے قاتل، شاگرد مٹی دے بہ کے روئے نہ لیا مر پی بہن مگر بھرا دے قاتل نال نہیں بو، اٹھ ربیع الاول دی رات فقیر دا دربار حسین دا گھر سامنے اللہ دی مسجد، تو مسلمان اے میں سیداں قرآن رکھ میرے سر، کوفے دے دروازے تے اتنی مجبور ہو گئی ہے ساقی کوثر دی دھی، دل دکھے مینوں معاف کرے، ایک واری نہیں دو واری نہیں ترے واری نہیں چار واری زینب نو شمر دے نال بولنا پے گیا، سو
ਸੋਹਣਾ ਲੱਗਦਾ ਹੈ ਮਾਤਮ ਭਰੀ ਕਰਨਾ, ਸੋਹਣਾ ਲੱਗਦਾ ਹੈ ਮਾਤਮ ਭਰੀ। ਪਹਿਲੀ ਵਾਰੀ ਬੋਲ ਗਿਆ ਦੀਏ ਮਿਨਿਸ ਬਾਜ਼ਾਰ ਜੋ ਨਾ ਗੁਜ਼ਾਰ ਮੈਂ ਪਰਦੇ ਦੋ ਬਜ਼ਾਰ ਜੋ ਨਾ ਗੁਜ਼ਾਰ ਮੈਂ ਨਵੀਂ ਦੀਦੀ ਸ਼ਿਮਰਾਂ ਦਾ ਉਹ ਟੁਰ ਗਈ ਅੱਬਾਸ ਤਾਨੇ ਦਿੰਦਾ ਜਿਹਦੇ ਮਾਣ ਕਰਦੀ ਹਾਂ ਆਦਿ ਇੱਥੋਂ ਗੁਜ਼ਾਰ ਨਹੀਂ ਇੱਕ ਚਾਦਰ ਜਦ ਸ਼ਿਮਰਾਂ ਦਾ ਦੇਣੀ ਹੁੰਦੀ ਤੇ ਲੁੱਟਣੀ ਕਿਉਂ ਹੋਈ ਆਦਿ ਇਹ ਚਾਦਰ ਨਹੀਂ ਦੇਦਾ ਤੁਰ ਰਸਤਾ ਤਬਦੀਲ ਇਹ ਆਦਾ ਨਹੀਂ ਸਦਰ ਬਾਜ਼ਾਰ ਜੋ ਗੁਜ਼ਾਰ ਚੌਥੀ ਵਾਰੀ ਬੋਲ ਕੇ ਆਂਦੀ ਏ ਦੋੜੇ ਬੱਤੀਆਂ ਚ ਬੁਝਾਓ ਮੇਰੀ ਮਾਂ ਦਾ ਜਨਾਜ਼ਾ ਰਾਤ ਨੂੰ ਦੋੜੇ ਬੱਤੀਆਂ ਚ ਬੁਝਾਓ ਮੇਰੀ ਮਾਂ ਦਾ ਜਨਾਜ਼ਾ ਰਾਤ ਵਾਪਸ ਕਰ ਦੇ ਇਹ ਵੀ ਅਲੀ ਦੀਦੀ ਆਖਿਆ ਮੈਨੂੰ ਬਾਜ਼ਾਰ ਚੋਂ ਦੇ ਦਿਓ ਬਾਜ਼ਾਰ ਮੁੱਕਾ ਆਪਣੀ ਵਾਪਸ ਕਰ ਨਾ ਬੱਤੀਆਂ ਬੁਝੀਆਂ ਨਾ ਰਸਤਾ ਬਦਲਿਆ ਉੱਨੀ ਦੇ ਨਲੀ ਦੀਆਂ ਧੀਆਂ ਕੂਫੇ ਦੀਆਂ ਗਲੀਆਂ 'ਚ ਫਿਰ ਆਇਆ ਇਹ ਜਿਹੜਾ ਗਲੀਆਂ ਜਲੂਸ ਲੈ ਕੇ ਜਾਂਦੇ ਹੋ ਹੁਸੈਨ ਦੀ ਯਾਦ ਨਹੀਂ ਇਹ ਜਨਾਬੇ ਜ਼ੈਨਬ ਦੀ ਦਰਖਾਸਤਾਂ ਆਉਂਦੀਆਂ ਅੱਜ ਸਾਡੀ ਗਲੀ 'ਚ ਲਿਆਓ ਅੱਜ ਸਾਡੀ ਗਲੀ 'ਚ ਲਿਆਓ ਇਹ ਗਲੀ ਸਾਹਮਣੇ ਆਈ ਹੈ ਮੇਰੀ ਸੈਣ ਦੇ ਕਦਮ ਰੁਕ ਗਏ ਸ਼ਿਮਰਾਂ ਦਾ ਸੱਜਾ ਬੁੱਫੀ ਨਾ ਇੱਕੋ ਗਲੀ ਰਹਿ ਗਈ ਸੈਦਾਂ ਦਾ ਬੁੱਫੀ ਟੁਰ ਆਦੀ ਬਾਕਰ ਜੀ ਵੀ ਕੋਈ ਵਸ ਲੱਗਦਾ ਹੀ ਦਿਲਾਂ ਮੈਨੂੰ ਇਸ ਗਲੀ 'ਚ ਬਜੋ ਸੱਜਾਦਾਂ ਦੇ ਨੇ ਉਹ ਕੂਫਾਂ ਉਹ ਕੂਫੇ ਦੀਆਂ ਗਲੀਆਂ ਸੱਯਦ ਹੋ ਕੇ ਹੱਥ ਪਿਆ ਬਣਨਾ ਭੈਣਾਂ ਦੇ ਬਿਰਾ ਬੈਠੇ ਉਹ ਜੁਮਲਾ ਡਾਡਾ ਹੱਕ ਅਦਾ ਕਰਿਆ ਕਸਮ ਪੈਦਾ ਕਰਨ ਵਾਲੇ ਦੀ ਰੋ ਗਿਆ ਦੀਏ ਉਹ ਆਮ ਗਲੀਆਂ ਮੇਰੀ ਪੇਕੀ ਗਲੀ ਇੱਥੇ ਤੇ ਮੈਂ ਸ਼ਾਹਜ਼ਾਦੀ ਬਣ ਗਏ ਇੱਥੇ ਤੇ ਮੈਂ ਕੁਰਾਨ ਪੜ੍ਹਾਂਗੀ ਸ਼ਿਮਰਾਂ ਦਾ ਕਿਸੇ ਹੋਰ ਗਲੀਏ 'ਚ ਲੈ ਜਾ ਮੇਰੀ ਪੁੱਪੀ ਇਸ ਗਲੀਏ 'ਚ ਨਹੀਂ ਜਾਣਾ ਹਰਾਮਦਾ ਦੇ ਤਾਜ਼ੀਆਂ ਨਾ ਜਾ ਇਹ ਜਿਹੜਾ ਜ਼ੰਜੀਰ ਮਾਰ ਦਿਓ ਇਹ ਜਨਾਬੇ ਸੱਜਾਦ ਦੀ ਆ ਇਹ ਸੱਜਾਦ ਦੀ ਕੰਨ 'ਤੇ ਜ਼ੁਲਮ ਸ਼ੁਰੂ ਕੀਤਾ ਇਤਨਾ ਖੂਨ ਵਧਿਆ ਜੋ ਸੱਜਾਦ ਦੀ ਕੰਨ ਦਾ ਖੂਨ ਗੂਫੇ ਦੀ ਗਲੀਏ 'ਚ ਜਣਿਆ ਉਸ ਵੇਲੇ ਜਨਾਬੇ ਫਾਤਮਾ ਕੁਬਰਾ ਟੁਰਦੀ ਟੁਰਦੀ ਪਿਉ ਦੀ ਸਾਂ ਥੱਲੇ ਆਈ ਰੋਗਿਆਂ ਦੀ ਏ ਬਾਬਾ ਭੈਣ ਤੇਰੀ ਨਹੀਂ ਟੁਰਦੀ ਮੇਰਾ ਇੱਕੋ ਵੀਰਾ ਅੱਲਾਹ ਅਕਬਰ ਤਸੇ ਲੱਭ ਹੁਸੈਨ ਦੇ ਅੱਲੇ ਨਾਈਆ ਟੁਰਨਾ ਤੇ ਮਦੀਨਿਓ ਕਿਉਂ ਆਈਆ ਬੰਦਿਆਂ ਹੱਥਾਂ ਨਾਲ ਆਉਂਦੀ ਹੈ ਨਾ
ਹਬੀਬ ਦਾ ਪੁੱਤਰ ਬਾਜ਼ਾਰ ਵਿੱਚ ਖੜਾ, ਹਬੀਬ ਨੇ ਮਜ਼ਾਹਿਰ ਦਾ ਪੁੱਤਰ ਪਿਓ ਦੇ ਸਰ ਤੇ ਨਜ਼ਰ ਪਈ, ਆਂਦਾ ਬਾਬਾ ਤੂੰ ਦਿਆ ਕੇ ਆਈ, ਮੈਂ ਮੁਰਸ਼ਦ ਨੂੰ ਮਿਲਣ ਚੱਲਿਆ, ਕੀ ਬਣਿਆ? ਆਵਾਜ਼ ਆਈ, ਗੱਲਾਂ ਨਾ ਕਰ ਮਾਨ, ਬਾਜ਼ਾਰ ਲਾਇਆ। ਹਬੀਬ ਦਾ ਪੁੱਤਰ ਮੂੰਹ ਤੇ ਮਾਤਮ ਕਰਦਾ ਜਾ ਕੇ ਆਂਦਾ, ਅੰਮਾ ਬਾਬਾ ਮਰ ਗਿਆ। ਬਾਬਾ ਪਿਆਂਦਾ ਹੀ ਬਾਜ਼ਾਰ ਆ, ਯਾਦੀਏ ਖਲੋ, ਮੈਂ ਬੁਰਕਾ ਪਾਣੀ ਆ, ਬੁਰਕੇ ਦਾ ਨਾਮ ਆਇਆ ਬਚਾਉਂਦਾ ਹੈ। ਹੁਣ ਲੱਗ ਗਏ ਮੌਸਮ ਬੁਰਕਿਆਂ ਤੇ ਖੜੀ ਜ਼ੈਨਬ ਬਾਜ ਰਿਦਾਏ, ਪਰਦਿਆਂ ਵਾਲੀਆਂ ਬੇੜੀ ਦੇ ਕੁਸ ਗਏ ਨਿਸ਼ਰੀ। ਹੁਣ ਲੰਘ ਗਏ ਮੌਸਮ ਬੁਰਗਿਆ ਤੇ ਖੜੀ ਜ਼ੈਨਬ ਬਾਜ ਰਿਦਾਏ, ਜੋ ਪਰਦਿਆਂ ਵਾਲੀਆਂ ਉਹ ਬੇੜੀ ਦੇ ਕੁਸ ਗਏ ਨਿਸ਼ਰੀ। ਸੈਯਦ ਨਜਮ ਹਸਨ ਗਰਦੇਜ਼ੀ ਵਾ ਅਹਿਲਿਆ ਵਾ ਤਮਾਮ ਬਜ਼ੁਰਗਾਨ ਮਰਹੂਮ ਕੇ ਲੀਏ ਤਸ਼ਰੀਫ ਰੱਖਿਆ ਜੇ ਸੂਰਾ ਫਾਤਿਹਾ ਪੜ੍ਹਨੀ ਜੇ ਮਰਹੂਮੀਨ ਵਾਸਤੇ। ਮੈਂ ਦੁਆ ਸਿਹਤ ਨਹੀਂ ਮੰਗਦਾ, ਇਹ ਸੂਰਾ ਫਾਤਿਹਾ ਸਾਰੇ ਪੜ੍ਹੋ, ਮਸਤੂਰਾਤ ਵੀ ਫਾਤਿਹਾ ਪੜ੍ਹੋ, ਮਰਦ ਵੀ ਬਿਸਮਿਲ੍ਲਾਹਿ ਰਹਿਮਾਨ ਰਹੀਮ। ਔਰ ਮਰਹੂਮੀਨ ਸੈਯਦ ਨਜਮ ਹਸਨ ਗਰਦੇਜ਼ੀ ਵਾ ਅਹਿਲਿਆ ਵਾ ਤਮਾਮ ਬਜ਼ੁਰਗਾਨ ਮਰਹੂਮੀਨ ਮੇਰੇ ਖਾਲਿਕ ਬੁਲੰਦੀ ਦਰਜਾਤ ਕਬਰ ਹਸ਼ਰ ਦੀਆਂ ਮੰਜ਼ਿਲਾਂ ਆਸਾਨ ਕੁਰਬੇ ਮਾਸੂਮੀ ਨਾ ਤਾ ਭਾਈ ਜਾਨ ਨੂੰ ਸਿਹਤ ਕਾਮਲਾ ਤਾ ਬਾਕੀ ਮਰੀਜ਼ਾਂ ਨੂੰ ਸ਼ਫਾ ਅੱਲਾਹ ਸਿਹਤ ਔਰ ਪਰੇਸ਼ਾਨੀਆਂ ਦੂਰ ਫਰਮਾਏ। ਜ਼ੀਨਤ ਇਮਾਮ ਹੁਸੈਨ ਦੀ ਮੈਂ ਦੱਸਦੀ ਜੀ, ਹਾਂ ਇੱਕ ਬੱਚਾ ਕਾਇਦ ਹੈ, ਦੁਆ ਫਰਮਾਓ ਅੱਲਾਹ ਉਸਨੂੰ ਰਿਹਾਈ ਅਤਾ ਫਰਮਾਓ, ਉਹ ਜ਼ਾਇਰੀਨ ਦੀ ਸਿਹਤ ਵਾਸਤੇ ਦੁਆ ਫਰਮਾਓ, ਔਰ ਇਸਲਾਮ ਵਾਸਤੇ ਮੇਰਾ ਅੱਲਾਹ ਇਸਲਾਮ ਦਾ ਬੋਲ ਵਾਲਾ ਹੋ, ਮਜ਼ਬੇ ਹੱਕਾਂ ਨੂੰ ਹਰ ਸ਼ਰਤ ਮਹਿਫੂਜ਼, ਮੇਰੇ ਖਾਲਿਕ ਮੇਰੇ ਮੋਮਿਨੀਆਂ ਦੀਆਂ ਪਰੇਸ਼ਾਨੀਆਂ ਦੂਰ, ਜੰਨਤੁਲ ਬਕੀ ਆਖਰੀ ਮਰਲੇ 'ਚ ਬਿਲਕੁਲ 7.5 ਕਰੋੜ ਰੁਪਇਆ ਹੁਣ ਤੱਕ ਲੱਗ ਚੁੱਕਿਆ, ਦੁਆ ਫਰਮਾਓ ਅੱਲਾਹ ਕਿਸੇ ਦਾ ਮੁਹਤਾਜ ਨਾ ਕਰੇ। ਬਾਕੀ 1.5 ਕਰੋੜ ਦਾ ਕੰਮ ਹੈ, ਸ਼ੀਸ਼ਾ ਔਰ ਟੈਲ ਰਹਿ ਗਈ ਹੈ, ਬਾਕੀ ਦੁਆ ਫਰਮਾਓ ਕਿ 6 ਮਹੀਨੇ 'ਚ ਮੌਲਾ ਗਾਇਬ 'ਚੋਂ ਮਦਦ ਫਰਮਾਏ। ਇਹ ਮੈਂ ਹਜ 'ਤੇ ਗਿਆ ਸਾਂ, ਉੱਥੇ ਮੈਂ ਮਾਈ ਦਸ ਪੜ੍ਹੀ ਸੀ, ਉੱਥੇ ਮੈਂ ਵਾਅਦਾ ਕੀਤਾ ਸੀ ਰਸੂਲ ਦੀ ਧੀ ਤੇਰੀ ਕਬਰ ਤੋਂ ਉੱਤੇ ਮੈਂ ਇਹਨੂੰ ਉਸੇ ਰੰਗ 'ਚ ਬਣਾਇਆ ਜਿਸ ਰੰਗ 'ਚ ਗਿਰਾਈ ਗਈ ਸੀ, ਕਿਉਂਕਿ ਮਦੀਨੇ ਜਾ ਕੇ ਸਵਾਏ ਰੋਣ ਦੇ ਹੋਰ ਕੁਛ ਵੀ ਨਹੀਂ, 3 ਪੱਥਰ ਪਏ ਨੇ ਇਸ ਤਰੀਕੇ। ਫਿਰ ਮੈਂ ਹਿੰਮਤ ਕੀਤੀ ਹੈ, ਮੌਲਾ ਨੇ ਬੜੀ ਮੰਜ਼ਿਲ ਦੇ ਕਰੀਬ ਆ ਗਿਆ, ਦੁਆ ਫਰਮਾਓ ਕੋਈ ਤਾਮਨ ਕਰਨਾ ਚਾਹੇ ਤਾਂ ਵੀ, ਮੈਂ ਬੰਦਾ ਇਕੱਲਾ ਹੀ ਹਾਂ, ਕੋਈ ਟਰੱਸਟ ਨਹੀਂ, ਕੋਈ ਇਦਾਰਾ ਨਹੀਂ, ਵੀਖ ਮੈਂ ਮੰਗਦਾ ਨਹੀਂ, ਸੈਯਦਾਂ ਅੱਛਾ ਨਹੀਂ ਲੱਗਦਾ, ਤੋ ਕੋਈ ਸਾਦਾਤ ਅਗਰ ਉਹਦੇ ਵਿੱਚ ਸ਼ਾਮਲ ਹੋਣ ਤੇ ਰਸੂਲ ਦੀ ਧੀ ਦਾ ਰੋਜ਼ਾ, ਉਹ ਕੋਈ ਜ਼ਾਤੀ ਸ਼ੈ ਨਹੀਂ, ਉਹਨੂੰ ਮੈਂ ਇੰਟਰਸਟ ਦੀ ਸ਼ਕਲ ਦੇ ਦਿੱਤੀ ਹੈ ਤਾਂ ਕਿ ਉਹਦੇ ਨਾਲ ਬੱਚੀਆਂ ਦਾ ਮਦਰਸਾ ਔਰ ਬੱਚਿਆਂ ਦਾ ਮਦਰਸਾ ਚੱਲਦਾ ਰਹੇਗਾ, ਯਾਨੀ ਕਿ ਉਹ ਮੇਰਿਆਂ ਬੇਟੀਆਂ ਦਾ ਨਹੀਂ, ਮੇਰੀ ਔਲਾਦ ਦਾ ਨਹੀਂ, ਉਹ ਇੱਕ ਕੌਮੀ ਫਰੀਜ਼ਾ ਹੈ, ਇਹ ਕੌਮ ਦਾ ਉਹ ਕੀਤਾ। ਦੁਆ ਫਰਮਾ ਦਿਓ ਅੱਲਾਹ ਕਾਮਯਾਬੀ ਅੱਲਾਹ ਫਰਮਾਏ, ਮੇਰੀ ਸਿਹਤ ਵਾਸਤੇ ਦੁਆ ਫਰਮਾ, ਔਰ ਜਿਹੜੇ ਲੋਕ ਮਿਸ਼ਨ ਹੈ ਅਹਿਲ ਬੈਤ 'ਚੋਂ ਖਰਚ ਕਰਦੇ ਮੇਰੇ ਅੱਲਾਹ ਕਦੀ ਮੌਤ ਆ, ਔਰ ਵਾਰਸ ਦਾ ਜ਼ੋਰ ਫਰਮਾ, ਮਗਰ ਸਾਨੂੰ ਵੀ ਤੋਫੀਕ ਦੇ ਕਿ ਅਸੀਂ ਇਸ ਕਾਬਲ ਹੋਈਏ ਕਿ ਵਾਰਸ ਸਾਡੇ ਘਰ ਬਹਿ ਸਕਣ, ਉਹ ਸਾਡੇ ਘਰੋਂ ਖਾਣਾ ਖਾ ਸਕਣ, ਸਾਡਾ ਰਿਜ਼ਕ ਪਾਕ ਹੋਵੇ, ਸਾਡੀ ਜਗ੍ਹਾ ਪਾਕ ਹੋਵੇ, ਸਾਡੀ ਨੀਅਤ ਪਾਕ ਹੋਵੇ। ਮੇਰੇ ਖਾਲਿਕ ਮੇਰੇ ਮਾਲਕ ਤੋਂ ਆਉਂਦਾ ਹੈ ਕਬੂਲ ਫਰਮਾ, ਕੱਲ੍ਹ ਦਾ ਐਲਾਨ ਤੁਹਾਡੇ ਸਾਹਮਣੇ ਕਰਦੇ ਨੇ, ਉਹ ਸਮਾਪਤ ਫਰਮਾ।
ਆਓ ਜੀ ਐਲਾਨ ਕਰ ਲਓ, ਜ਼ਿਆਰਤ ਵੀ ਪੜਾਉਂਦੇ ਨੇ ਕੱਲ੍ਹ ਦਾ ਪ੍ਰੋਗਰਾਮ।